ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਹੀ। ਅਤੇ ਅੱਜ ਹੀ ਆਪਾਂ ਜਾ ਰਹੇ ਹਾਂ ਸੰਗਰੂਰ ਹੀ, ਸੰਗਰੂਰ ਜਾਵਾਂਗੇ ਅੱਜ ਹੀ ਡੈਡੀ ਜੀ ਵਾਸਤੇ ਮੋਬਾਈਲ ਲੈਣ ਜਾਵਾਂਗੇ, ਅਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਸੰਗਰੂਰ ਹੀ। ਅਤੇ ਅੱਗੇ ਆਪਾਂ ਸੰਗਰੂਰ ਜਾ ਕੇ ਮਿਲਦੇ ਹਾਂ, ਬਸ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ 'ਤੇ ਆਏ ਹੋਏ ਹਾਂ ਸੰਗਰੂਰ ਸ਼ਹਿਰ। ਅਤੇ ਅੱਜ ਆਪਾਂ ਨੇ ਇੱਥੋਂ ਡੈਡੀ ਜੀ ਵਾਸਤੇ ਮੋਬਾਈਲ ਲੈ ਕੇ ਜਾਣਾ ਗਾ, ਅਤੇ ਉਹਨਾਂ ਦਾ ਪੁਰਾਣਾ ਫੋਨ 'ਚ ਥੋੜ੍ਹੀ ਪ੍ਰੋਬਲਮ ਜੀ ਆਉਣ ਲੱਗ ਗਈ, ਤਾਂ ਆਪਾਂ ਨਵਾਂ ਲੈ ਕੇ ਚੱਲਾਂਗੇ ਜੀ ਅੱਜ। ਅਤੇ ਆਪਾਂ ਜਾਵਾਂਗੇ ਛਾਬੜਿਆਂ ਵਾਲੇ 'ਚ ਚੱਲਾਂਗੇ ਜੀ ਆਪਾਂ, ਅਤੇ ਤੁਹਾਨੂੰ ਉਹਨਾਂ ਦੇ ਨਾਲ ਲੈ ਕੇ ਚੱਲ ਦਿਆਂਗੇ। ਅਤੇ ਆ ਜੀ ਤੁਹਾਨੂੰ ਉੱਥੇ ਦਿਖਾਉਣੇ ਆ ਸਾਰੇ ਵਧੀਆ ਵਧੀਆ ਫੋਨ, ਨਵੇਂ ਨਵੇਂ ਫੋਨ ਹੀ ਸਾਰਾ ਸੰਗਰੂਰ ਸ਼ਹਿਰ। ਆਪਾਂ ਇਹਨਾਂ ਦੇ ਜਾ ਰਹੇ ਹਾਂਗੇ ਜੀ ਛਾਬੜੇ, ਅਤੇ ਆ ਜਾਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂਗੇ, ਅਤੇ ਇਹਨਾਂ ਤੋਂ ਲਵਾਂਗੇ ਫੋਨ ਹੀ ਆਪਾਂ। ਵਿਆਹ ਖੜੇ ਹਾਂ ਵੀਰੇ ਛਾਬੜੇ ਹੋਰਾਂ ਦੀ ਦੁਕਾਨ 'ਤੇ ਖੜੇ ਹਾਂਗੇ, ਅਤੇ ਫੋਨ ਆਪਣੇ ਲੈ ਲਿਆ ਜੀ M31S ਲੈ ਲਿਆ, ਅਤੇ 6 8 ਕਿੰਨਾ ਇਹ 8 64 8128 ਹੈਗੀ, ਹਾਂ 8128 ਹੈਗੀ। ਅਤੇ ਕਰੋ ਜੀ ਅਨਬੋਕਸਿੰਗ ਇਹਦੀ। ਫੋਨ ਦੀ ਬੈਟਰੀ ਹੁੰਦੀ ਹੈ 6000 mAh ਦੀ ਬੈਟਰੀ ਆ ਗਈ, ਆਮ ਫੋਨਾਂ 'ਚ 5000 mAh ਦੀ ਬੈਟਰੀ ਆਉਂਦੀ ਹੈਗੀ M31S ਤੇ ਕਰਤਾ ਬੂਟ ਹੀ ਫੋਨ। ਤੇ ਚਲੋ ਹੁਣ ਡੈਡੀ ਜੀ ਵਾਸਤੇ ਲੈਤਾ ਗਾ ਇਹ ਨਵਾਂ C2C ਕੇਬਲ ਆ ਗਈ ਵੀਰੇ, ਦੋਨੋਂ ਪਾਸੇ C2C ਕੇਬਲ ਆ ਗਈ, Type-C ਕੇਬਲ ਦੇ ਨਾਲ ਦੋਨੋਂ ਪਾਸੇ ਫੋਨ ਵੀ ਚਾਰਜ ਕਰਨਾ। ਤੁਸੀਂ ਇਹ ਫੋਨ ਤੋਂ ਆਪਣਾ ਦੂਜਾ ਫੋਨ ਵੀ ਚਾਰਜ ਕਰ ਸਕਦੇ ਹੋਗੇ, ਠੀਕ ਹੈ, ਮਤਲਬ ਇਹ ਫੋਨ ਤੇ ਕੇਬਲ ਲਾ ਕੇ ਦੂਜੀ ਕੇਬਲ ਉਧਰ C2C ਕਰਕੇ ਇਸੇ ਫੋਨ ਤੋਂ ਆਪਣਾ ਦੂਜਾ ਫੋਨ ਵੀ ਚਾਰਜ ਪਾਵਰ ਬੈਂਕ ਦਾ ਕੰਮ ਕਰੂਗਾ, ਪਾਵਰ ਬੈਂਕ ਦਾ ਕੰਮ ਕਰੂਗੀ ਸੈਮਸੰਗ ਦਾ, ਇਹ ਬਹੁਤ ਵਧੀਆ ਮਾਡਲ ਆ। ਠੀਕ ਹੈ, ਆਹ ਖੜੇ ਨੇ ਸਾਰੇ ਦਰਵਾਜ਼ੇ ਤੇ, ਆਹ ਵੀਰੇ ਨੇ ਸਾਨੂੰ ਫੋਨ ਦਿਖਾਏ ਨੇ ਤੇ ਬੜਾ ਕਨਵਿੰਸ ਕਰ ਦਿੰਦਾ ਫੋਨ ਲੈਣ ਵੇਲੇ, ਤੇ ਆਹ ਸਾਰੇ ਇਹਨਾਂ ਦੀ ਟੀਮ ਖੜੀ ਆ ਵੀਰੇ ਉਹਨਾਂ ਦੀ। ਆਪਣੇ ਹੀ ਲੈ ਲਿਆ ਅਤੇ ਸਾਰੀ ਇਹਦੀ ਪ੍ਰੋਸੈਸਿੰਗ ਹੋ ਗਈ ਡਨ, ਅਤੇ ਤੁਸੀਂ ਆ ਸਕਦੇ ਹੋ ਬਾਈ ਹੋਰਾਂ ਕੋਲ ਸੰਗਰੂਰ ਦਾ ਦੁਕਾਨ ਇਹਨਾਂ ਦੀ, ਅਤੇ ਤੁਹਾਨੂੰ ਪੂਰੇ ਵਧੀਆ ਡਿਸਕਾਊਂਟ ਦੇਣਗੇ ਬਾਈ, ਪੂਰੇ ਹੈਵੀ ਡਿਸਕਾਊਂਟ ਦੇਣਗੇ, ਵੀ ਕਿਹੜਾ ਮਰਜ਼ੀ ਫੋਨ ਲੈ ਸਕਦੇ ਹੋਗੇ, ਕਿ ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਵੀਵੋ ਓਪੋ ਕਿ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ ਤੁਹਾਨੂੰ ਉਹ ਫੋਨ ਮਿਲ ਜੂਗਾ ਇੱਥੇ। ਠੀਕ ਹੈ ਜੀ, ਆ ਗਈ ਬਾਈ ਦੇ ਲੱਸੀ ਪੀਣ ਆ ਗਏ, ਅਤੇ ਚਲੋ ਬਾਈ
ਇਹ ਸਾਰੇ ਇੱਥੇ ਲੱਸੀ ਪੀਂਦੇ ਹੈਗੇ। ਅਸੀਂ ਸੰਗਰੂਰੋਂ ਆ ਗਏ ਸੀ ਅਤੇ ਅੱਜ ਆਪਣੇ ਨਾਲ ਗੱਲਾਂ ਗਏ ਸੀ ਜਿਹੜਾ ਤੁਹਾਨੂੰ ਐਂਡ 'ਤੇ ਦਿਖਾਇਆ ਸੀ। ਉਹ ਹੈਗਾ ਤਾਂ ਮੇਰੇ ਡੈਡੀ ਦਾ ਦੋਸਤ ਹੈ ਜੀ, ਪਰ ਮੇਰਾ ਭਾਈ ਲੱਗਦਾ ਹੈਗਾ। ਅਤੇ ਤੁਹਾਨੂੰ ਦਿਖਾਇਆ ਸੀ ਜਿਹੜਾ ਐਂਡ 'ਤੇ ਉਹ ਗਿਆ ਸੀਗਾ, ਅਤੇ ਪਹਿਲਾਂ ਉਹ ਕਹਿੰਦਾ ਨਾ ਵੀ ਮੈਂ ਤਾਂ ਵੀਡੀਓ 'ਚ ਆਉਂਦਾ ਨਹੀਂ ਹੈਗਾ। ਇੱਥੇ ਤੱਕ ਇਹ ਤੁਸੀਂ ਨੇ ਬਲੌਗ ਦੇਖਿਆ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਜੀ। ਅਤੇ ਜਾਂਦੇ ਜਾਂਦੇ ਲਾਈਕ ਕਰ ਦਿਓ ਜੀ, ਅਤੇ ਕਰ ਦਿਓ ਸ਼ੇਅਰ ਜੀ। ਅਤੇ ਆਪਾਂ ਇੱਥੇ ਕਰਦੇ ਬਲੌਗ ਦਾ ਐਂਡ। ਰਾਮ ਸਿੱਧੂ ਵੱਲੋਂ ਪੇਪੇ, ਸਤਿ ਸ਼੍ਰੀ ਅਕਾਲ ਜੀ।